हेलो फ्रेंड्स, आज जी ये वीडियो है, इस वीडियो दे विच तुहानू मैं जानकारी देन जा रही हाँ। जिवें कि तुहानू पता ही है कि तुसी अगर स्टडी वीजे ते कनेडा जाना है तो तुहानू इंग्लिश दा टेस्ट क्लीयर करना पैंदा है। जिवें कि तुसी आइलेट्स करनी होवे जां फिर तुहानू सेल्फ हेल्प करनी पैंदी है, तां तुसी ओह टेस्ट क्लीयर करन तो बाद फिर तुसी कनेडा जा सकदे हो। बट आज जी वीडियो है, इहदे तुहानू दसन जा रही हाँ कि तुसी इह जिहड़ा इंग्लिश दा टेस्ट है उहदी तैयारी किवें कर सकदे हो घरे बैठ के, क्योंकि अज जिहड़ा ये करोना का टाइम चल रहा है ये काफ़ी ज़्यादा प्रॉब्लम आ रही नेगियां। मतलब कि बच्चे अपने आप ये टेस्ट नूं तैयार नहीं कर सकते, जां उत्थे नहीं जा सकते, सेंटर दे विच क्लासां लगाउण नहीं जा सकते, तां उहनां दे लई बहुत ही वधिया फैसिलिटी है। वो बारे तुहानूं मैं जानकारी देन जा रही हाँ तुसीं किस ढंग दे नाल इस टेस्ट नूं घरे बैठ के तैयार कर सकते हो। सो अज दी वीडियो है स्टडी वीजे वाले बच्चों लई, जिहड़े बच्चे स्टडी वीजे ते जाना चाहुंदे ने तां उह किहड़े ढंग नाल अपने एग्जाम की तैयारी करन, जिहड़ा इंग्लिश दा टेस्ट बच्चों ने क्लीयर करना हुंदा। कनेडा की जिहड़ी सरकार है वह तुहानू हर तरह की सहूलत दे रही है तां जो तुसी कनेडा जा सको, बस तुहानू उस सहूलत की जानकारी होनी चाहिए है कि तुहानू कि सहूलत मिल रही ने। पिछले हफ्ते कनेडा वालों फैसला लिया गया है कि अगले 3 सालों 10 लाख तो ज़्यादा नवे लोगों को कनेडा बुलाया जाएगा, तो वो तुम जानकारी दे जा रही हाँ भी सरकार ने कि सालों के किन्ने किन्ने लोग बुलाने की इदा फैसला किया है। 2021 कनेडा सरकार वालों जी परमिशन दी गई है वो दी गई है 4,10,000 कैंडीडेट को जिन्हों कनेडा बुलाया जाएगा। 2022 4,11,000 तो 2023 4,12,000 इन्ने कैंडीडेट को कनेडा बुलाने की अनुमति हुई है भी इन्ने लोग कनेडा आ सकते हैं। ਤਾਂ ਇਹ ਜਿਹੜੀ ਹੈ ਇੰਨੀ ਫਿਗਰ ਦੇਖ ਕੇ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਵੀ ਹਰ ਪਰਸਨ ਬੜਾ ਖੁਸ਼ ਹੋ, ਜਿਹੜੇ ਇਹਨਾਂ ਨੇ ਜਾਣਾ ਕੈਨੇਡਾ ਤਾਂ ਉਹ ਬੜੇ ਵਧੀਆ ਖੁਸ਼ ਹੋਏ ਹੋਣਗੇ ਵੀ ਜੈ ਵੀ ਬਹੁਤ ਵਧੀਆ ਫਿਗਰ ਕੈਨੇਡਾ ਸਰਕਾਰ ਵੱਲੋਂ ਦਿੱਤੀ ਗਈ ਹੈ, ਜਿਹੜੀ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਲਗਭਗ 1,00,000 ਪ੍ਰਤੀ ਸਾਲ ਜ਼ਿਆਦਾ ਹੈ, ਜੋ ਕਿ ਬਹੁਤ ਹੀ ਵਧੀਆ ਗੱਲ ਹੈ। ਕਰੋਨਾ ਕਾਲ ਦੇ ਚੱਲਦੇ ਹੋਏ ਸਰਕਾਰ ਇਹ ਵੀ ਜਾਣਦੀ ਹੈ ਕਿ ਵੱਖ ਵੱਖ ਖੇਤਰਾਂ ਵਿੱਚ ਇੰਗਲਿਸ਼ ਦਾ ਟੈਸਟ ਦੇਣਾ ਅਤੇ ਉਸਦੀ ਪ੍ਰੈਪਰੇਸ਼ਨ ਕਰਨ ਵਿੱਚ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਸਟੂਡੈਂਟ ਕਲਾਸਾਂ ਲਗਾਉਣ ਲਈ ਸੈਂਟਰ ਦੇ ਵਿੱਚ ਨਹੀਂ ਜਾ ਸਕਦੇ, ਬਾਹਰ ਨਹੀਂ ਜਾ ਸਕਦੇ ਜਾਂ ਫਿਰ ਸੈਂਟਰ ਜੇ ਖੁੱਲ੍ਹੇ ਹੀ ਨਹੀਂ, ਇਹਦੇ ਕਰਕੇ ਕਾਫੀ ਬੱਚਿਆਂ ਨੂੰ ਆਪਣੇ ਐਗਜ਼ਾਮ ਦੀ ਤਿਆਰੀ ਕਰਨ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਇਹਦਾ ਵੀ ਕੀ ਇਹਦਾ ਸਲਿਊਸ਼ਨ ਹੈ, ਇਹਦਾ ਸਲਿਊਸ਼ਨ ਤੁਹਾਨੂੰ ਮੈਂ ਇਸ ਵੀਡੀਓ ਰਾਹੀਂ ਦੱਸਣ ਜਾ ਰਹੀ ਹਾਂ ਵੀ ਤੁਸੀਂ ਘਰ ਬੈਠ ਕੇ ਕਿਸ ਢੰਗ ਨਾਲ ਟੈਸਟ ਦੀ ਤਿਆਰੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਅਗਰ ਤੁਸੀਂ ਕੈਨੇਡਾ ਵਿੱਚ ਇੰਟਰਨੈਸ਼ਨਲ ਸਟੂਡੈਂਟ ਜਾ ਰਹੇ ਹੋ ਤਾਂ ਤੁਸੀਂ 4 ਤਰ੍ਹਾਂ ਦੇ ਪੇਪਰ ਦੇ ਸਕਦੇ ਹੋ। ਸਭ ਤੋਂ ਪਹਿਲਾਂ ਹੈਗਾ CAEL, ਜਿਹੜਾ ਇਹ ਟੈਸਟ ਹੈ ਇਹ ਐਕੇਡੈਮਿਕ ਟੈਸਟ ਹੈ, ਇਸਦੀ ਪ੍ਰੈਪਰੇਸ਼ਨ ਵਾਸਤੇ ਫ੍ਰੀ ਆਫ ਕੋਸਟ ਸੈਮੀਨਾਰ ਔਨਲਾਈਨ ਕੰਡਕਟ ਕੀਤੇ ਜਾ ਰਹੇ ਨੇ। ਤੁਸੀਂ ਯੂਟਿਊਬ 'ਤੇ ਜਾ ਕੇ ਰਿਕਾਰਡਡ ਵਰਜ਼ਨ ਦੇ ਸੈਮੀਨਾਰ ਟੈਸਟ ਪੇਪਰ ਔਨਲਾਈਨ ਐਗਜ਼ਾਮ ਆਪਣੇ ਰੂਮ ਵਿੱਚ ਬੈਠ ਕੇ ਦੇ ਸਕਦੇ ਹੋ। ਇਸ ਦੇ ਬਾਰੇ ਵਧੇਰੇ ਜਾਣਕਾਰੀ ਤੁਸੀਂ ਗੂਗਲ 'ਤੇ ਸਰਚ ਕਰਕੇ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਆਈਲੈਟਸ, ਟੂਫਿਲ ਅਤੇ PTE ਦੀ ਐਕੇਡਮਿਕ ਮੋਡਿਊਲ ਦੇ ਪੇਪਰ ਵੀ ਦੇ ਸਕਦੇ ਹੋ ਔਨਲਾਈਨ। ਜੇਕਰ ਤੁਸੀਂ ਕੈਨੇਡਾ ਦੀ ਪਰਮਾਨੈਂਟ ਰੈਜ਼ੀਡੈਂਸੀ ਵਾਸਤੇ ਐਪਲੀਕੇਸ਼ਨ ਲਗਾ ਰਹੇ ਹੋ ਤਾਂ ਤੁਸੀਂ ਇੰਗਲਿਸ਼ BA ਲੈਵਲ ਤੱਕ ਪੜ੍ਹੀ ਹੋਈ ਹੈ ਜਾਂ ਇੰਗਲਿਸ਼ ਮੀਡੀਅਮ ਦੇ ਸਕੂਲ ਵਿੱਚ +2 ਕੀਤੀ ਹੋਈ ਹੈ ਤਾਂ ਤੁਸੀਂ ਚੰਡੀਗੜ੍ਹ ਜਾਂ ਦਿੱਲੀ ਦੇ ਆਸ ਪਾਸ ਰਹਿ ਰਹੇ ਹੋ ਤਾਂ ਤੁਸੀਂ ਸੈਲਫ ਹੈਲਪ ਦਾ ਐਗਜ਼ਾਮ ਦੇ ਸਕਦੇ ਹੋ। ਇਸ ਦੀ ਜਨਰਲ ਮੋਡਿਊਲ ਪਾਸ ਕਰਨੀ ਪੈਂਦੀ ਹੈ, ਟੋਟਲ 12 ਬੈਂਡ ਨੇ, ਤੁਸੀਂ 7 ਬੈਂਡ ਆਰਾਮ ਨਾਲ ਪਾਸ ਕਰ ਸਕਦੇ ਹੋ। ਇਸ ਤੋਂ ਵੱਧ ਬੈਂਡ ਲੈਣ ਦੀ ਕੋਸ਼ਿਸ਼ ਨਾ ਕਰੋ ਕਿਉਂਕਿ 38 ਕੁਐਸਚਨ ਹੁੰਦੇ ਨੇ ਇਹਦੇ ਅਤੇ ਰੀਡਿੰਗ ਦੀਆਂ 2 ਅਸਾਈਨਮੈਂਟ ਬਹੁਤ ਔਖੀਆਂ ਨੇ ਅਤੇ ਆਂਸਰ ਗਲਤ ਹੋ ਜਾਂਦੇ ਨੇ, ਸੋ 8 ਜਾਂ 9 ਬੈਂਡ ਲੈਣੇ ਬਹੁਤ ਔਖੇ ਨੇ ਅਤੇ ਇਹ ਸਾਡਾ ਤਜ਼ਰਬਾ ਹੈ। ਬਟ ਮੈਂ ਇੱਥੇ ਤੁਹਾਨੂੰ ਇਹ ਨਹੀਂ ਕਹਿੰਦੀ ਵੀ ਤੁਸੀਂ 8 ਜਾਂ 9 ਬੈਂਡ ਨਹੀਂ ਲੈ ਸਕਦੇ, ਇਸ ਤੋਂ ਵੱਧ ਵੀ ਬੈਂਡ ਤੁਸੀਂ ਲੈ ਸਕਦੇ ਹੋ, ਇਹਦੇ ਲਈ ਤੁਹਾਡਾ ਬੈਸਟ ਆਫ ਲੱਕ ਹੈ। ਜਿਹੜੇ ਬੱਚੇ ਵਧੀਆ ਪੜ੍ਹਦੇ ਨੇ ਤਾਂ ਉਹ ਵੱਧ ਬੈਂਡ ਵੀ ਲੈ ਸਕਦੇ ਨੇ। ਜੇਕਰ ਤੁਸੀਂ ਕੋਈ ਵੀ ਐਗਜ਼ਾਮ ਦੇਣਾ ਹੈ ਤਾਂ ਤੁਸੀਂ ਯੂਟਿਊਬ 'ਤੇ ਜਾ ਕੇ ਫ੍ਰੀ ਵਿੱਚ ਗ੍ਰੈਮਰ ਕਲਾਸਿਸ ਲੈ ਸਕਦੇ ਹੋ ਅਤੇ ਜੇਕਰ ਤੁਹਾਡੇ ਕੋਲ ਸਮਾਰਟਫੋਨ ਹੈ ਤਾਂ ਤੁਸੀਂ ਯੂਟਿਊਬ 'ਤੇ ਜਾਓ, ਪਹਿਲਾਂ ਵੀਡੀਓ ਸਿਲੈਕਟ ਕਰੋ ਅਤੇ ਉਸਨੂੰ ਲਾਇਬ੍ਰੇਰੀ ਵਿੱਚ ਡਾਊਨਲੋਡ ਕਰੋ ਅਤੇ ਉਸ ਟਾਈਮ ਵੀਡੀਓ ਨੂੰ ਪਾਊਜ਼ ਕਰ ਲਵੋ ਅਤੇ ਇਸ ਨਾਲ ਵੀਡੀਓ ਡਾਊਨਲੋਡ ਦਾ ਟਾਈਮ ਘੱਟ ਹੋ ਜਾਵੇਗਾ ਅਤੇ ਤੁਹਾਡਾ ਵੀਡੀਓ ਬਹੁਤ ਘੱਟ ਟਾਈਮ ਦੇ ਵਿੱਚ ਡਾਊਨਲੋਡ ਹੋ ਜਾਏਗਾ ਅਤੇ ਫਿਰ ਤੁਸੀਂ ਜਿੰਨੀ ਵਾਰ ਮਰਜ਼ੀ ਇਸ ਵੀਡੀਓ ਨੂੰ ਪਲੇ ਕਰ ਸਕਦੇ ਹੋ ਅਤੇ ਤੁਹਾਡਾ ਡਾਟਾ ਵੀ ਘੱਟ ਖਰਚ ਹੋਏਗਾ। ਜੇਕਰ ਫਿਰ ਵੀ ਤੁਹਾਨੂੰ ਕੋਈ ਗੱਲ ਸਮਝ ਨਹੀਂ ਆਈ ਤਾਂ ਤੁਸੀਂ 31 ਦਸੰਬਰ 2020 ਤੱਕ ਫ੍ਰੀ ਵਿੱਚ ਸਾਡੇ ਨਾਲ ਕੰਟੈਕਟ ਕਰਕੇ ਫ੍ਰੀ ਦੇ ਵਿੱਚ ਜਾਣਕਾਰੀ ਲੈ ਸਕਦੇ ਹੋ।
ਅਸੀਂ ਤੁਹਾਡੀ ਹੈਲਪ ਕਰਨਾ ਚਾਹੁੰਦੇ ਹਾਂ ਅਤੇ ਤੁਹਾਨੂੰ ਬੋਗਸ ਏਜੰਟਸ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਹੇਰਾ ਫੇਰੀਆਂ ਤੋਂ ਬਚਾਉਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਹੇਰਾ ਫੇਰੀ ਕਰਦੇ ਨੇ ਏਜੰਟ ਉਹਨਾਂ ਕੋਲੋਂ ਤੁਸੀਂ ਬਚ ਸਕੋ, ਤੁਹਾਡਾ ਪੈਸਾ ਬਰਬਾਦ ਨਾ ਹੋਵੇ। ਅਸੀਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਆਪਣੇ ਗਰੁੱਪ ਵਿੱਚ ਇਸ ਵੀਡੀਓ ਨੂੰ ਫਾਰਵਰਡ ਕਰੋ ਤਾਂ ਕਿ ਇਹ ਜਿਹੜੀ ਫ੍ਰੀ ਦੀ ਜਾਣਕਾਰੀ ਹੈ ਇੰਡੀਆ ਦੇ ਕੋਨੇ ਕੋਨੇ ਤੱਕ ਪਹੁੰਚ ਸਕੇ ਅਤੇ ਜਿਹੜੇ ਬੱਚੇ ਦੀ ਤਿਆਰੀ ਕਰਨਾ ਚਾਹੁੰਦੇ ਨੇ ਟੈਸਟ ਦੀ, ਉਹ ਘਰ ਬੈਠ ਕੇ ਯੂਟਿਊਬ ਦੇ ਰਾਹੀਂ ਆਪਣੀ ਇਸ ਤਿਆਰੀ ਨੂੰ ਕਰ ਸਕਣ ਅਤੇ ਉਹਨਾਂ ਦਾ ਟਾਈਮ ਵੇਸਟ ਨਾ ਹੋਵੇ। ਅਤੇ ਅਗਰ ਤੁਸੀਂ ਸਾਡੇ ਨਾਲ ਕਿਸ ਤਰ੍ਹਾਂ ਦੀ ਗੱਲਬਾਤ ਕਰਨਾ ਚਾਹੁੰਦੇ ਹੋ, ਤੁਹਾਡੇ ਪਿੱਛੇ ਦਿੱਤੇ ਨੰਬਰ 98151011148 ਨੰਬਰ 'ਤੇ ਕੰਟੈਕਟ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਅਸੀਂ ਤੁਹਾਨੂੰ ਸਾਰੀ ਹਰ ਤਰ੍ਹਾਂ ਦੀ ਜਾਣਕਾਰੀ ਦੇਣ ਲਈ ਤਿਆਰ ਹਾਂ। ਅਗਰ ਤੁਹਾਡਾ ਨੰਬਰ ਨਹੀਂ ਲੱਗਦਾ ਤਾਂ ਤੁਸੀਂ ਬੇਝਿਜਕ ਇਸੇ ਨੰਬਰ ਦੇ ਉੱਪਰ ਵਟਸਐਪ ਚੱਲਦਾ, ਤੁਸੀਂ ਵਟਸਐਪ ਦੇ ਉੱਪਰ ਆਪਣਾ ਨਾਮ ਅਤੇ ਫੋਨ ਨੰਬਰ ਛੱਡ ਸਕਦੇ ਹੋ ਅਤੇ ਟਾਈਮ ਦੇ ਕੋਲ ਲਈ ਵਾਪਸ ਕਾਲ ਕਰਕੇ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਦਿੱਤੇ ਜਾਣਗੇ। ਸੋ ਇਸ ਚੈਨਲ ਦੇ ਉੱਪਰ ਸਾਡਾ ਇਹ ਜਿਹੜਾ ਯੂਟਿਊਬ ਦਾ ਚੈਨਲ ਹੈ ਇਹਦੇ ਉੱਪਰ ਟਾਈਮ ਟੂ ਟਾਈਮ ਅਸੀਂ ਨਵੀਆਂ ਅਪਡੇਸ਼ਨ ਪਾਉਂਦੇ ਰਹਿੰਦੇ ਹਾਂ ਕੈਨੇਡਾ ਦੇ ਬਾਰੇ ਅਤੇ ਨਵੀਆਂ ਨਵੀਆਂ ਵੀਡੀਓਜ਼। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਤੱਕ ਇਹ ਸਾਰੀ ਜਾਣਕਾਰੀ ਟਾਈਮ ਟੂ ਟਾਈਮ ਪਹੁੰਚਦੀ ਰਹੇ ਅਤੇ ਤੁਹਾਡੀ ਕੋਈ ਵੀਡੀਓ ਮਿਸ ਨਾ ਹੋਵੇ ਤਾਂ ਉਹਦੇ ਲਈ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੀ ਕੋਈ ਵੀਡੀਓ ਮਿਸ ਨਾ ਹੋਵੇ ਅਤੇ ਸਾਰੀਆਂ ਵੀਡੀਓ ਤੁਹਾਡੇ ਕੋਲ ਟਾਈਮ ਟੂ ਟਾਈਮ ਪਹੁੰਚਦੀਆਂ ਰਹਿਣ। ਅਤੇ ਇਸ ਵੀਡੀਓ ਨੂੰ ਜ਼ਿਆਦਾ ਲਾਈਕ ਕਰੋ ਅਤੇ ਸ਼ੇਅਰ ਕਰੋ ਤਾਂ ਕਿ ਇਹ ਵੀਡੀਓ ਸਾਰੇ ਪਰਸਨ ਤੱਕ ਪਹੁੰਚ ਸਕੇ ਜਿਨ੍ਹਾਂ ਨੇ ਸਟੱਡੀ ਵੀਜ਼ੇ 'ਤੇ ਕੈਨੇਡਾ ਜਾਣਾ। ਥੈਂਕ ਯੂ।